20,000 चो वेचती नाबालिग लड़की धक्के नाल करवा दिता कुड़ी दा व्याह। मापे लभदे रहे अपनी मासूम थी। पुलिस ने फड़ी कुड़ियां वेचन वाली औरत। यहां पुलिस हिरासत विच नजर आ रही है उस शातर औरत है जिसने एक नाबालिग लड़की दा ना सिर्फ सौदा कीता बल्कि धक्के नाल उसका ब्याह भी करवा दिता। इस दी खबर इस लड़की दे मापिया तक नू नहीं लगन दिती जो कि अपनी धी नू तलाश दे रहे पर उन्हां नू धी नहीं मिली। तो जो पुलिस तक मामला पहुंचा तो फिर पुलिस ने तफ्तीश की हैरानी जनक खुलासे हुए जिस विच ये सामने आया है कि इस नाबालिग लड़की नू ना सिर्फ इसका सौदा किया गया बल्कि इसका धक्के नाल ब्याह भी करवा दिता गया। यह मामला पटियाला दे ही पिंड मूलखेड़ा दा है जिथे एक 14 साल की लड़की नू पिंड दे ही रहने वाली औरत दे वल्लों कथित तौर से 20,000 रुपए च अगे बेच दिता गया ते फिर उसका ब्याह करवा दिता गया। इस लड़की दे मापे जदों लड़की नू तलाशन लगे तो वो ना मिली तो फिर पुलिस दी सहायता लगी। पुलिस ने इस औरत नू काबू कर लिया है जिसने लड़की नू 20,000 च वेचिया ते उसका ब्याह करवा दिता सी। दसिया जा रहा है कि पिंड मूंदखेड़ा दी रहन वाली 14 साल बच्चे नू उसदे ही पिंड रहन वाली औरत ने पहला अपने घरे बुलाया तो फिर उसनू अपने नाल मोटरसाइकिल ते बिठा के पिंड खेड़ी जट्टा च लै गई जिथे उसका 20,000 दे विच सौदा कर दिता गया ते उसनू वेच दिता गया। इन्ना ही नहीं उसका ब्याह एक 26 साल दे मुंडे नाल भी करवा दिता गया। जदों पुलिस दे वलों CCTV कैमरे खंगाले गए तो उन्हां नू इह लड़की इस औरत दे मोटरसाइकिल दे पिछे बैठी नजर आई। जदों औरत तक पहुंच कीती गई पहला तो उसने कुछ दसिया नहीं पर जदों पुलिस ने CCTV कैमरिया दी गल आखी तो फिर इह औरत सब कुछ मन गई। फिर उसने दसिया कि किस तरह ओह लड़की नू बहला फुसला के अपने नाल लै गई उसका 20,000 दे विच सौदा कीता ते फिर उसका ब्याह करवा दिता। पिंड वासियों का कहना है कि इस औरत तो डाढ़े परेशान ने पता नहीं हुर कितनियां लड़कियां नालों ऐसा कर चुकी होवेगी या करने वाली होवेगी। इतना परिवार की हिम्मत है ते परिवार की मुस्तैदी है कि उन्होंने अपनी बच्ची नू वापस बरामद कर लिया। उधर पुलिस का कहना है कि डूंघाई नाल जांच की जा रही है अजे होर भी मामले सामने आ सकते ने जिन्हां विच मासूम बच्चियां नू वेचिया गया होवे। फिलहाल पुलिस दे वल्लों औरत तो पुछ पड़ताल की जा रही है। मामला की जी मेरी कुड़ी स्कूल जा रही थी सवेरे 7:15 बजे 24 तरीक तो वह पिंड बागी बीकर के घर पहले भी जाते आते थे तो उन्होंने अगे किसी तो 20,000 रुपया लैके उन्होंने बेच दिता जी। वह न्याणी थी उन्होंने पता नहीं थी उन्होंने की लालच दिता भी तेनों उत्थे लावे असी बड़े स्कूल च जिमें कि अपना सानू तो जी अज पता लग्या असली गल ਸਾਨੂੰ ਅੱਜ ਪਤਾ ਲੱਗਿਆ ਜੀ ਉਹ ਵੀ ਮੰਨੋ ਪੁਲਿਸ ਦੀ ਸਹਾਇਤਾ ਨਾਲ ਉਹਨਾਂ ਨੂੰ ਫੜਿਆ ਗਿਆ ਜੀ ਅਤੇ ਫਿਰ ਥਾਣੇ ਲਿਆਏ ਫਿਰ ਕੁੜੀ ਮਿਲੀ ਕੁੜੀ ਨੇ ਸਾਰੀ ਗੱਲ ਦੱਸੀ ਵੀ ਡੈਡੀ ਮੈਨੂੰ ਐਵੇਂ ਚੁਕਵਾ ਤਾ ਫਿਰ ਬਾਅਦ 'ਚ ਸਾਰਾ ਕੁਛ ਕਲੀਅਰ ਕਰ ਫਿਰ ਉਹਨੇ ਮੈਨੂੰ ਦੱਸਿਆ ਵੀ ਮੈਨੂੰ ਐਵੇਂ ਚੱਕ ਕੇ ਉੱਥੇ ਭੇਜਤਾ ਦਿਲਾਸਾ ਇਹ ਦਿੱਤਾ ਵੀ ਤੈਨੂੰ ਹੋਸਟਲ 'ਚ ਭੇਜ ਰਿਹਾ ਸੀ ਪੜ੍ਹਨ ਵਾਸਤੇ ਵੀ ਤੇਰੀਆਂ ਦੂਈਆਂ ਕੁੜੀਆਂ ਜਿਹੜੀਆਂ ਤੇਰੇ ਨਾਲ ਦੀਆਂ ਨੇ ਉਹ ਵੱਗੀਆਂ ਦੋ ਕੁੜੀਆਂ ਨੂੰ ਹੋਰ ਕਹਿ ਰਹੀ ਤੀ ਵੀ ਉਹ ਬਾਅਦ 'ਚ ਆਉਣਗੀਆਂ। ਮਾਮਲਾ ਤਾਂ ਇੱਕ ਗੁੜੀ ਆ ਸਾਡੇ ਪਿੰਡ ਦੀ ਜੀ ਅਤੇ 13-14 ਸਾਲ ਦੀ ਉਮਰ ਤੀ ਪਰਸੋਂ 24 ਤਰੀਕ ਨੂੰ ਸਵੇਰੇ ਸਕੂਲ ਗਈ ਤੀ ਕਲਿਆਣ ਪੜ੍ਹਦੇ ਆ ਜੀ ਉੱਥੋਂ ਜੀ ਗਈ ਵੀ ਉਹਨਾਂ ਨੇ ਮਤਲਬ ਤਾਂ ਘਰੇ ਵੱਗ ਜੀ ਵਿਕਰ ਕੇ ਅੱਗੇ ਵੀ ਜਾਂਦੇ ਆਉਂਦੇ ਤੀ ਜੀ ਉਹਨਾਂ ਨੇ ਉੱਥੋਂ ਮਤਲਬ ਕਿ ਲਾਲਚ ਦੇ ਕੇ ਵੜਿਆ ਵੜੂ ਕੇ ਕਿਸੇ ਲੋਟ ਜੀ ਦੋ ਬੰਦੇ ਆਏ ਜੀ ਇੱਕ ਲੇਡੀ ਤੀ ਇੱਕ ਬੰਦਾ ਤੀ ਜੀ
ਉਹਨੂੰ ਬਿਠਾ ਕੇ ਲੈ ਗਏ ਜੀ ਆਪਣੇ ਖੇੜੀ ਜੱਟਾਂ ਜੀ। ਅਸੀਂ ਕੈਮਰੇ 'ਚ 3-4 ਦਿਨ ਦੇ ਦੇਖਦੇ ਅਤੇ ਅੱਜ ਫਿਰ ਪੁਲਿਸ ਦੇ ਨਾਲ ਜਾ ਕੇ ਥਰੂ ਚੱਕ ਕੇ ਉੱਥੋਂ ਚੱਕ ਕੇ ਲਿਆਉਂਦੇ ਜੀ ਆਪਣੇ ਖੇੜੀ ਜੱਟਾਂ ਤੋਂ ਜੀ। ਹਾਂ ਜੀ, ਬਰਾਮਦ ਕੀਤੀ ਆ ਜੀ। ਮਾਮਲਾ ਤਾਂ ਕਿਡਨੈਪਿੰਗ ਦਾ ਲੱਗਦਾ ਜੀ, ਅਤੇ ਕਹਿੰਦੇ ਨੇ ਵੀ 20,000 ਰੁਪਏ 'ਚ ਜੀ ਉਹ ਆਪ ਮੰਨਿਆ ਕੁੜੀ ਜੀ, ਅਤੇ ਉਹਦੇ ਕੁੜੀ ਦੇ ਜਿਹੜੇ ਮਤਲਬ ਜੇ ਮਾਂ ਬਾਪ ਦੇ ਉੱਥੇ ਮੁੰਡੇ ਦੇ ਜੀ, ਉਹ ਕਹਿੰਦੇ 20,000 ਰੁਪਇਆ ਅਸੀਂ ਦਿੱਤਾ ਜੀ ਅੱਗੇ, ਕੋਈ ਫੋਗਰ ਜਨਾਨੀ ਆ ਜੀ ਉੱਥੇ ਦੀ ਖੇੜੇ ਜੱਟਾਂ ਦੀ ਜੀ। ਹਾਂ ਜੀ, ਗੁੜੀਆ ਦੱਸ ਰਹੀ ਸੀ ਵੀ 2-3 ਕੁੜੀਆਂ ਹੋਰ, ਉਹ ਕਿਹਾ ਕਹਿ ਰਹੀ ਸੀ ਸਾਡੇ ਪਿੰਡ ਚੋ ਵੀ ਹੋਰ ਆਉਣਗੀਆਂ, 4 ਕੁੜੀਆਂ ਦਾ ਹੋਰ ਨਾਮ ਲਿਖ ਵੀ ਤੁਸੀਂ ਉੱਥੇ ਪਹੁੰਚੋ, 4 ਬੱਚੀਆਂ ਹੋਰ ਨੇ, ਤੇ ਇਹਨੇ ਜਾ ਕੇ ਜਾਂ ਉੱਥੇ ਦੇਖਿਆ ਵੀ ਕੁੜੀ ਹੈ ਨਹੀਂ ਕੋਈ, ਫਿਰ ਇਹ ਦਹਿਰ ਗਈ ਤੇ ਜਾਣ ਸਾਰੇ ਉਹਦਾ ਮੈਰਿਜ ਕਰਤੀ ਜੀ ਉੱਥੇ। ਉਹਨੂੰ ਦੱਸਿਆ ਨੇ ਜਦ ਵਿਆਹ ਕਰਤਾ ਜੀ, 24 ਤਰੀਕ ਨੂੰ ਸ਼ਾਮ ਨੂੰ ਵਿਆਹ ਕਰਤਾ ਜੀ। ਕੋਈ ਪਤਾ ਲੱਗਿਆ ਵੀ ਵਿਆਹ ਕਿਹਦੇ ਨਾਲ ਕੀਤਾ ਕਿੱਥੇ ਉੱਥੇ? ਹਾਂ ਜੀ ਹਾਂ ਜੀ, ਘਰੇ ਗਏ ਤੇ ਜੀ ਉਹਨਾਂ ਦੇ, ਉਹ ਕਹਿੰਦੇ ਸਾਨੂੰ ਤਾਂ ਦੱਸਿਆ ਨਹੀਂ ਗਿਆ, ਸਾਨੂੰ ਤਾਂ ਕਰਦਾ ਸੀ ਐਂ ਕਿਹਾ ਤੀ ਉਹਨਾਂ ਨੂੰ ਵੀ ਜੇ ਤੁਹਾਨੂੰ ਦੱਸਿਆ ਨਹੀਂ ਗਿਆ ਤਾਂ ਕੁੜੀ ਦੀ ਉਮਰ ਤਾਂ ਤੁਹਾਨੂੰ ਦੀ ਕਿੰਨੀ ਕੁ ਹੈ ਜੀ, ਫਿਰ ਉਹ ਗੱਲ ਤੇ ਗੋਲ ਮੋਲ ਗੱਲ ਕਰਕੇ ਅਸੀਂ ਮੰਗ ਕਰਦੇ ਵੀ ਸਖ਼ਤ ਤੋਂ ਸਖ਼ਤ ਇਹਦੇ 'ਚ ਐਕਸ਼ਨ ਲਿਆ ਜਾਵੇ ਜੀ, ਅਤੇ ਇਹਨਾਂ ਨੂੰ ਮਤਲਬ ਬਣਦੀ ਕਾਰਵਾਈ ਕਰਕੇ ਤਾਂ ਕਿ ਅੱਗੇ ਵਾਸਤੇ ਕੋਈ ਹੋਰ ਇਹੋ ਜਿਹਾ ਕਾਂਡ ਨਾ ਪਿੰਡ 'ਚ ਹੋਵੇ ਜੀ। ਬੁਰਾ ਮਾਮਲਾ ਤਾਂ ਇਹ 2-3 ਦਿਨ ਹੋ ਗਏ, ਸਾਡੇ ਬੱਚੀ ਗੁੰਮੀ ਹੋਈ ਦੀ 24 ਤਰੀਕ ਦੀ ਜੀ, ਅਸੀਂ ਪੜਤਾਲ ਕਰਦੇ ਫਿਰਦੇ ਸੀਗੇ, ਸਾਨੂੰ ਤਾਂ ਕੋਈ ਭੇਤ ਨਹੀਂ ਆਇਆ ਸੀਗਾ। ਸਾਨੂੰ ਸਵੇਰੇ ਮੈਨੂੰ ਪਤਾ ਲੱਗਿਆ ਕਿ ਮੁੰਡੇ ਨੇ ਮੈਨੂੰ ਵੀਡੀਓ ਦਿਖਾਈ, ਕਹਿੰਦਾ ਇੱਦਾਂ ਇੱਦਾਂ ਗੱਲ ਹੋਈ ਵੀ, ਕਹਿੰਦਾ ਵੀ ਆਹ ਬੰਦੇ ਜਾ ਰਹੇ ਨੇ ਚੱਕੀ, ਜਿਹੜੀ ਜਨਾਨੀ ਦੇ ਅਸੀਂ ਘਰੇ ਜਾਂਦੇ ਸੀਗੇ ਮੁੱਕਰ ਦੀ ਜੀ ਪਹਿਲਾਂ ਤਾਂ ਵੀ ਮੈਂ ਚੱਕਿਆ ਨਹੀਂ ਇਹ, ਅਤੇ ਫਿਰ ਮੈਨੂੰ ਜਦ ਉਹਨਾਂ ਨੇ ਵੀਡੀਓ ਦਿਖਾਈ ਫਿਰ ਮੈਨੂੰ ਵੀ ਥੋੜ੍ਹਾ ਜਿਹਾ ਹੋ ਗਿਆ ਵੀ ਹਾਂ ਪੱਕੀ ਇਹ ਆ। ਫਿਰ ਜਨਾਨੀ ਇੱਕ ਹੋਰ ਆ ਗਈ, ਉਹ ਕਹਿੰਦੀ ਮੈਂ ਇਹਦਾ ਦਰਵਾਜ਼ਾ ਖੜਕਾ ਰਹੀ ਹਾਂ, ਕੱਦੀ ਖੜੀ ਉਰੇ ਵੀ ਬਾਹਰ ਨਹੀਂ ਖੋਲ ਰਹੇ ਵੀਰੇ, ਪਤਾ ਨਹੀਂ ਕੀ ਚੱਕਰ ਆ। ਫਿਰ ਸਾਨੂੰ ਹੋਰ ਸ਼ੱਕ ਹੋ ਗਏ, ਫਿਰ ਮੈਂ ਅਸੀਂ ਸਵੇਰੇ ਮੈਂ ਬੰਦੇ ਇਕੱਠੇ ਕਰਕੇ ਅਤੇ ਪੁਲਿਸ ਗਏ ਸੀ, ਪੁਲਿਸ ਵਾਲੇ ਨਾਲ ਲੈ ਕੇ ਜਾ ਕੇ ਫਿਰ ਉਹ ਬੰਦੇ ਚੁਕਾਈ ਜਨਾਨੀ। ਕੁੜੀ ਮੂਡਕੜੇ ਦੀ, ਸਾਡੇ ਪਿੰਡ ਮੂਡਕੜਾ ਜੀ, ਵਿਆਹੀ ਦਾ ਜਾ ਕੇ ਇੱਧਰ ਆਈ ਇੱਕ ਖੇੜੀ ਜੱਟਾਂ ਜੀ ਉੱਥੇ, ਅਤੇ ਉੱਥੇ ਜਾ ਕੇ ਉਹਨਾਂ ਡਰਾਮਾ ਕਰਿਆ। ਪਹਿਲਾਂ ਤਾਂ ਜਨਾਨੀ ਉਈ ਪੈ ਗਈ, ਦੰਦਲ ਪੈ ਗਈ, ਮੇਰੇ ਆਹ ਹੋ ਗਿਆ ਵਾਹ ਹੋ ਗਿਆ, ਜਿਵੇਂ ਕਹਿੰਦੇ ਹੁੰਦੇ ਨੇ ਜੀ। ਜਦੋਂ ਡਾਕਟਰ ਦੇ ਲੈ ਗਏ ਸੀ, ਡਾਕਟਰ ਦੇ ਚੰਗੀ ਭਲੀ ਸੀਗੀ ਉਹ, ਅਤੇ ਉਹਨਾਂ ਨੂੰ ਫਿਰ ਪੁਲਿਸ ਵਾਲੇ ਇੱਥੇ ਲਿਆਏ, ਮੈਂ ਡਾਕਟਰ ਨੂੰ ਪੁੱਛਿਆ ਮੈਂ ਕੀ ਚੱਕਰ ਆ ਜੀ, ਇਹ ਕਿਵੇਂ ਦੰਦਲ ਪਾਈ, ਕਹਿੰਦਾ ਤਾਂ ਠੀਕ ਆ ਡਰਾਮੇ ਕਰ ਰਿਹਾ, ਹੋਰ ਕੁਛ ਨਹੀਂ ਹੈਗਾ ਇਹਦੇ ਪੱਲੇ, ਵੀ ਇਹ ਨਾ ਕੰਮ ਇਸੇ ਦੀ ਹੈ, ਗਰੋਹ ਕੰਮ ਆ ਜੀ। ਹੁਣ ਪਤਾ ਲੱਗੇ ਰਿਹਾ ਗਾਂ ਗਾਂ, 4 ਕੁੜੀਆਂ ਦਾ ਨਾਂ ਹੋਰ ਲਿੱਤਾ ਨਾ ਪਿੰਡ ਦੀਆਂ ਜਿਹੀਆਂ ਕੁੜੀਆਂ ਨੇ, ਉਹ ਵੀ ਛੋਟੀ ਛੋਟੀ ਕੁੜੀਆਂ ਨੇ, ਇਕੱਠਿਆਂ ਗੁਰਦੁਆਰੇ ਜਾ ਕੇ ਵਿਚਾਰੀਆਂ ਇਹ ਕੀਰਤਨ ਕਰਦੀਆਂ ਸੀਗੀਆਂ, ਇਹ ਗਰੁੱਪ ਦੇ ਜਿਹੜੇ ਬੱਚੀਆਂ ਨੇ ਇਹਨਾਂ ਨੂੰ ਭੁਲਾ ਰੋਸ ਕੇ ਇਹ ਗਾਂ ਵੇਚਦੇ ਨੇ ਫਿਰ ਸਾਡੇ ਪਿੰਡ ਦੇ ਨੇ ਜਿਹੜੇ ਬੰਦੇ। ਮੈਂ ਤਾਂ ਕਹਿੰਦਾ ਵੀ ਸਾਰੇ ਇਹਨਾਂ ਟੱਬਰ ਦੇ ਪਰਚਾ ਹੋਣਾ ਚਾਹੀਦਾ ਜੀ, ਇੱਕ ਮੁੰਡਾ ਸਾਡੇ ਟਰਾਲੇ ਕਿੱਥੋਂ ਆ ਗਏ ਇਹਨਾਂ ਕੋਲੇ, ਸਾਰਾ ਕੁਛ ਕਰਾਂਗੇ ਇਹ ਸਾਰੇ, ਸਾਡਾ ਠਾਣਾ ਉੱਧਰਲਾ ਪੈਂਦਾ ਜੀ ਬਕਸਿਆਲ, ਸਾਨੂੰ ਇੱਧਰ ਨਾਭੇ ਚੌਂਕੀ ਦੇ ਲੈ ਖੜਾ ਤਿਆ। ਸਰ ਜੇ ਨਹੀਂ ਮੰਨ ਲਓ ਵੀ ਕੋਈ ਹੈ ਨਾ ਕਾਰਵਾਈ ਹੁੰਦੀ, ਅਸੀਂ ਹੱਦ ਤੱਕ ਜਾਵਾਂਗੇ, ਮੰਨ ਲਓ ਵੀ ਰੋਡ ਵੀ ਜਾਮ ਕਰ ਸਕਦੇ ਹਾਂ ਜੀ, ਸਾਰਾ ਕੁਛ ਕਰਾਂਗੇ ਹੈ ਨਾ। ਹਾਂ, ਕਾਰਵਾਈ ਨਹੀਂ ਹੁੰਦੀ, ਕਾਰਵਾਈ ਨਹੀਂ ਹੁੰਦੀ, ਨਾ ਕਾਰਵਾਈ ਹੋਈ।